कोशिश करो बंदे ढेर सारे जमो सलवात तो मैं इबादत है जैसे चौड़न खालिक शरीक होते मिन्नत ना कि नहीं इबादत समझ के पढ़ सकते हो तो उची आवाज में दुआए वार से कायनात तो न टोरा है कबूल फरमा जेड़ा जेड़ा बंदा जड़ी जड़ी जातू नितने नितने कदम चल गया है जिक्र दे वारिस होगा हर कदम इबादत मेरे बिरामन का पुर खलूस है तमाम बालवा शहन शाह अपनी बार गाह कबूल यकीनन कबूल जितने टुर आए हो तुरा हर कदम मालिक इबादत छुमा تمام دان کریم دا پڑھیا میں حقیر فقیر دے چند الفاظ اکبر دا بابا اپنی بارگاہ اچ قبول فرمایا پریشان ہیں نائی دے دن دا صدقہ مولا پریشانی دور فرمایا بے اولاد دن اوں سین دی اجڑی جھولی دا صدقہ میرے گھر رہے مہبانیاں تاڑی ہنجو لٹ پئی ہیں جڑا بندہ دے تھا میرے بیٹھے ان دی حق جانے پرتے جائی ہوئی میری 1600 میل دی تھکی ہوئی مرشد آتی جانے جو بے اولاد دن جڑی اوکھی دعا ہی دل وچ رکھے تیری دعا جانے مسافر شام جانے جڑے بے اولاد ہیں تے کدے روز سائن دی اجڑی جھولی دا صدقہ اس علاقے والے جن دی ہتھ دولت کر بلا رہ گئی ہتھ شام رہ گئی لفظ اگلا ہے جڑی شام دے زندان چھٹی کر دی آئی کربلا دے پاس منہ کر کے دی شبیر خالی ڈھولی آئی آئی ہلو خالی ڈھولی بلی میں دی تھوڑا بات خالی ڈھولی بلی میں دی اون سین دی اجڑی جھولی دا صدقہ جتنی جھولیاں سکھدی ہیں مولا اولاد نصیب فرما تو میرے کول پوچھ سید آتا تھا اولاد نرین دی دعا کیوں نہیں منگی سید آتا سٹیٹ سیکٹری تشریف فرمائے میرے بعد میں آپ بھی پڑھنا ہے میرا بھرا ہے تاکہ ادھر یہ لفظ میں پچھلے دوارا چوی پنجی رجب غالباً آئی آپ زبان سید آدم میں دعا منگی ایک سید اٹھی کر میں ہوں دعا چاہتا جتنی ہیں جھولیاں سکھ دی ہیں مولا انہوں کو بچڑے نصیب فرما مولا انہوں کو اولاد نرین دے تاکہ خدر ہو سید اٹھی کر بہت ماتم کرنے لگیا ہوں کہ آج دے بعد اولاد نرین دی دعا نہ منگیں میں کہ سید وجہ کیڑی ہے ہوا کہ جڑی پردے جائیں بیٹھی ہیں نہیں سمجھے سے نہ سہیلیاں حقیر ہیں سارے واسطے دعائیں کوئی نہیں مانگا میں سب کے تھے جتنی آج ہو لیا سکتی ہیں مولا اولاد نصیب فرما چاہے وہ دھی دی شکل چھوڑے چاہے پتر دی شکل بیمار ہیں بیمار کربلا دے صدقہ تو چپ کر گئے میں ہوں بیمار دی بیماری دا نا چاہے جن دی بیماری دا نا ہی غیرت جڑا آجن تی ہائے نہیں کر سکا آجن خفیاں ماما بھیڑی بازار میں ٹردیاں رٹھیاں تے انہی حقی دا رنگ تبدیل ہو گیا ہوں بیمار دی بیماری دا سرکار کوئی مومن کتھائیں بس گئے کہیں تکلیف مولا شفائے کاملا عاجل عطا کوشش کرائے دعا تو آدھے واسطے ہاتھ بلند گھنوائے آمین
ਰੱਬ ਕਿਹਾ ਹੈ ਅੱਲਾ ਤੈਕ ਵਾਸਤਾ ਹੈ ਆਪਣੀ ਇੱਜ਼ਤ ਜਲਾਨ ਦਾ, ਤੈਕ ਵਾਸਤਾ ਮੁਹੰਮਦ ਤੇ ਮੁਹੰਮਦ ਦੀ ਆਨ ਦਾ। ਉਸ ਵਕਤ ਤੱਕ ਕਿਸੇ ਮੋਮਿਨ ਨਜ਼ਰਦਾਰ ਮਵਾਨਿਕ ਮੌਤ ਨਾ ਆਵੇ ਜਬ ਤੱਕ ਉਹ ਕਰਬਲਾ ਦਾ ਜ਼ਬਾਨ ਨਾ ਆਵੇ। ਇਲਾਹੀ ਆਮੀਨ। ਭਾਈ ਗੁਲਾਮ ਬਾਸ ਕੋਲ ਗਿਣ ਕੇ ਆਖਰੀ ਬੰਦੇ ਤੱਕ ਕੋਸ਼ਿਸ਼ ਕਰੋ, ਹੱਥ ਬੁਲੰਦ ਇਹਨਾਂ ਮੈਂ ਇੱਕ ਵਾਸਤਾ ਦੇਂਦਾ ਆਮੀਨ ਰਲ ਕੇ ਅੱਛਾ ਹੈ ਅੱਲਾ ਤੇ ਕੋ ਵਾਸਤਾ ਹੈ ਅਨੀ ਬਾਦਸ਼ਾਹ ਦਿਓ ਜ਼ਖਮੀ ਦਹੀਦਾ ਇਸ ਇਲਾਕੇ ਵਾਲੇ ਜਿਹਦੇ ਕੱਦ ਦਾ ਪੁੱਤਾਂ ਉਹਦੇ ਸਕੇ ਫੇਰਾਵਾਂ ਕੋਈ ਨਹੀਂ। ਮੈਂ ਸੱਚ ਕਿੱਥੇ ਵਾ, ਚਲੋ ਸੋਹਣੀ ਹੈ ਕੀਤੀ ਵੀ ਮੈਂ ਇੱਕ ਵਾਸਤਾ ਵੀ ਇਹਨਾਂ ਪੜ੍ਹ ਲਿਆ ਨੇ ਤੇ ਕੋ ਵਾਸਤਾ ਹੈ ਹੁਸੈਨ ਦਿਓ ਚੌਂ ਸਾਲਾ ਜ਼ਾਈਫਾ ਦਹੀਦਾ ਰਹਿੰਦੀ ਉਮਰ ਥੋੜੀ ਆਈ ਰੁਖ ਢੇਰ ਆਏ ਰਹਿੰਦੀ ਉਮਰ ਚਾਰ ਸਾਲ ਆਈ ਰੁਖ ਢੇਰ ਆਏ ਰਹਿੰਦੇ ਸਰ ਦੀਵਾਲ ਸਫੈਦ ਹੋ ਗਏ ਰਹਿੰਦੀ ਬੇਨਈ ਕਮਜ਼ੋਰ ਹੋ ਗਈ ਆਈ ਉਹ ਸੈਨ ਦੇ ਰੁੱਖਾਂ ਦਾ ਸਦਕਾ। ਉਸ ਵਕਤ ਤੱਕ ਕਿਸੇ ਮੋਮਿਨ ਅਜ਼ਾਦ ਮਵਾਨੀ ਜ਼ਨ ਮਰਦ ਕੋ ਮੌਤ ਨਾ ਆਵੇ ਜਬ ਤੱਕ ਉਹ ਸ਼ਾਮ ਵਾਲੀ ਬੀਬੀ ਦਾ ਜ਼ਵਾਬ ਨਾ ਹੋਵੇ। ਇਲਾਹੀ ਆਮੀਨ। ਲੱਖਾਂ ਕਰੋੜਾਂ ਦੀ ਹਰ ਵੇਲੇ ਦੀ ਹਰ ਸਾਹ ਦੀ ਇਕਾਈ ਦੁਆ ਹੈ ਯੂਸਫੇ ਸੈਯਦਾਦ ਜਲ ਜ਼ਹੂਰ ਹੋਵੇ। ਦੁਆਵਾਂ ਦੀ ਕਬੂਲੀਅਤ ਦੀ ਖਾਤਰ ਬਾਵਾਜ਼ੇ ਬਲੰਦ ਸਲਵਾਨ ਕੋਈ ਲੰਬੀ ਚੌੜੀ ਮਜਲਿਸ ਨਹੀਂ ਪੜ੍ਹਨੀ। ਮੈਂ ਬਾਨੀ ਹਾਂ ਜਿਤਨੇ ਮੇਰੇ ਬਾਪ ਪੜਸੇ ਨੇ ਸਾਰੇ ਮਹਿਮਾਨ ਨੇ ਮੈਂ ਮੇਜ਼ਬਾਨ ਹਾਂ ਪਿਆਰੇ ਮੁਹੱਬਤ ਹਾਜ਼ਰ ਥੀ ਮੈਨੇ ਨਿਭਦੀ ਨਹੀਂ। ਅਗਰ ਇਜਾਜ਼ਤ ਲਿਓ ਤਾਂ ਬਾਬਾ ਥੋੜ੍ਹੀ ਜਿਹੀ ਨਮਾਜ਼ ਇਸ਼ਕ ਮੈਂ ਅਦਾ ਕਰਕੇ ਨਾ ਲੈ ਬੜੀ ਮਿਹਰਬਾਨੀ। ਇੱਕ ਸਲਵਾਰ ਦੂਜੀ ਆਵਾਜ਼ ਨਾਲ ਪੜ੍ਹੋ ਮੈਂ ਜ਼ਿਕਰ بسم الله الرحمن الرحيم صلوا الحمد لله رب العالمين الصلاة والسلام أشرف الأنبياء والمرسلين صلوا وعلى خيه ووزيره ਸਲਵਾ ਵਾਲਾ
ਖਾ ਰਹੇ ਹੋ ਓਵਨ ਕੇ ਰੋ ਅਸਾਂ ਜਿਹਦੀ ਲਾਸ਼ ਤੇ ਸਕੀਆਂ ਭੇੜੀਆਂ ਨਹੀਂ ਰੋਟੀਆਂ ਉਹ ਜੋਲੀਆਂ ਵਧਾਵੇ ਤੂੰ ਖਾਲੀ ਉੱਠ ਗਈਓ ਮੈਂ ਅਲੀ ਦੀ ਧੀ ਕੋਲ ਆਪਣੀ ਬੇਟੀ ਵੀ ਨਹੀਂ ਮੈਂ ਆਪਣੀ ਮਨਵਾ ਮਣ ਨਾ ਉੱਠਾ ਮੁਕਾਣੀ ਸੈਯਦਾ ਮੁਕਾਣ ਦੀ ਨੀਯਤ ਨਾਲ ਮੈਂ ਹਾਜ਼ਰ ਹੋਇਆ ਦੂਰ ਦੂਰ ਤੋਂ ਵਾਹ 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 ਹੋਏ ਸਫ਼ਰ ਕਰ ਰਹੇ ਤਹੀਂ ਮਸਤੇ ਕਰ ਰਹੇ ਨਾ ਹੁਕਮਨ ਕੇ ਰੋਹਾ ਸਾਹ ਜਿਤਨੇ ਦੀ ਲਾਸ਼ ਤੇ ਬਹਿਣ ਖੜ ਕੇ ਅਤੇ ਸ਼ਬੀਰ ਹਿੱਕ ਵਹਿਣ ਦੀ ਇਜਾਜ਼ਤ ਮੁਕਦਸਾ ਤਹਿਰਤ ਮੁਤਹਿਰਾ ਹਾਲੇ ਮਤਲਾ ਮਿਲਾ ਸਦੀਕਤ ਕੁਬਰਾ ਜਿਹੜਾ ਚੁੱਪ ਕਰ ਗਏ ਸੱਚੀ ਆਈ ਰਸੂਲ ਨੇ ਤਹੀਂ المدفون تسرى جد دفنائي دلي ويرائي ايمي حق بند شريف بند جڑی بی بی دی آواز آندی آئے نی منت لاوے ਮੈਂ ਦਾਵੇ ਨਾਲ ਪਿਆਲਾ ਬਸ ਇਦਾਂ ਤਰੇ ਸਮਝ ਚਾਹ ਗਈ ਆਗਾ ਪੜ੍ਹਨ ਦੀ ਜ਼ਰੂਰਤ ਹੀ ਨਾ ਉਸੇ ਅਲੀ ਅਲੀ ਬਸ ਇਹ ਮਿੰਨਤ ਦਾ ਨਾਮ ਨਹੀਂ ਜੀ ਯਾਦਗਾਰ ਮੁਹੰਮਦ ਅਲੀ ਮੇਰੀ ਕਬਰ ਦਾ ਪਹਾਰਾ ਦੇਵੇ ਮੈਂ ਸਦਕੇ ਥੀ ਵਾਹ ਅਲੀ ਅਲੀ ਜੀ ਮੁਹੰਮਦ ਦੀਦੀ ਅਲੀ ਮਿੰਨਤ ਲਾਵੇ ਮੇਰੇ ਜਨਾਜ਼ੇ ਦਾ ਐਲਾਨ ਕਰਾਵੇ ਸੈਯਦ ਅਲੀ ਮੁਹੰਮਦ ਦੀਦੀ ਦੀ ਕੇ ਵੱਡੇ ਅਦੀ ਨਾ ਚਾਹਦੀ ਮੇਰੇ ਜਨਾਜ਼ੇ ਚਾਵਣ ਜਿਨਾ ਪੁੱਤਰਾਂ ਦੇ ਸਾਹਮਣੇ ਮਾਰ ਤੜੀ ਮਰਦੀ ਅਮੀਰ ਬਣ ਕੇ ਨਾ ਸੋੜਨਾ ਚਲੋ ਮੈਂ ਲਫ਼ਜ਼ ਤਬਦੀਲ ਕਰਕੇ ਆਵਾਂ ਜਿਹੜੇ ਰੋ ਪਏ ਹੋ ਅਦੀ ਅਲੀ ਜੀ ਯਾਦਗਾਰ ਮੁਹੰਮਦ ਅਲੀ ਮੇਰੇ ਜਨਾਜ਼ੇ ਦਾ ਐਲਾਨ ਨ ਕਰਾਵੇ ਰੁਣੇ ਮੇਰਾ ਮੁਰਸ਼ਦ ਅਲੀ ਦੇਖਿਆ ਤੇ ਮੁਹੰਮਦ ਜੀ ਕੋਈ ਗਰੀਬ ਮਰ ਵਨੇ ਉਹਦੇ ਜਨਾਜ਼ੇ ਦਾ ਐਲਾਨ ਕਰੇ ਲੈ ਕਿਉਂ ਪਿਆ ਦੀ ਨ ਕਰੇ ਬੀਬੀਆਂ ਦੀ ਨਾ ਜਾਂਦੀ ਮੇਰੇ ਜਨਾਜ਼ੇ ਜਾਵਣ ਜਿਨ੍ਹਾਂ ਪੁੱਤਰਾਂ ਦੇ ਸਾਹਮਣੇ ਮਾਰੇ ਹੁਸੈਨ ਬਜਾਲ ਮਰਹੂਮ ਦੇ ਉਹਨਾਂ ਦੇ ਜੁਮਲੇ ਯਾਦ ਆ ਗਏ ਪੜ੍ਹਦੇ ਰਹਿੰਦੇ ਹਨ ਸਾਰੀਆਂ ਵਸੀਤਾਂ ਬਹਿ ਕੇ ਕੀਤੀਆਂ ਸੀ ਹੁਣ ਮੇਰੇ ਲਿਖ ਸੇ ਤਾਂ ਜਾ ਸੀ ਚਾਚਾ ਖਿਜ਼ਰ ਜਿਹੜੀ ਇਹ ਵਸੀਅਤ ਕੀਤੀ ਸੀ ਇਹ ਜਿਹੜਾ ਇਹ ਸਜਾ ਹੱਥ ਆਈ ਅੱਲਾ ਜਾਣੇ ਚੱਕਿਓ ਰੱਖਦੀ ਆਈ ਮੈਂ ਸਖ਼ਤ ਪੜ੍ਹਨ ਦਾ ਦੇਲਾ ਅੱਲਾ ਜਾਣੇ ਇੱਥ ਕਿਉਂ ਰੱਖਦੀ ਆਈ ਇਹ ਹੱਥ ਆਉਂਦਾ ਇਸ ਕਿੱਥਾਂ ਇਹ ਜਿਹੜਾ ਖੱਬਾ ਹੱਥ ਆਈ ਮੇਰੇ ਪਾਸ ਦੇਖ ਜਿਹੜਾ ਖੱਬਾ ਹੱਥ ਆਈ ਇਹ ਹੱਥ ਦੇ ਉੱਤੇ ਆਉਂਦਾ ਆਈ ਅੱਲਾ ਜਾਣੇ ਮਜਬੂਰੀ ਕਿਹੜੀ ਆਏ ਅਲਾਮਾ ਸਾਹਿਬ ਫਰਮਾਇੰਦੇ ਰਹਿੰਦੇ ਹਨ ਬੜੀ ਔਖੀ ਸੀ ਕਿ ਉੱਠੀਏ ਇਹ ਸੱਜੇ ਹੱਥ ਤੋਂ ਇਹ ਖੱਬੇ ਹੱਥ ਨਾਲ ਜੋੜਾ ਅਤੇ ਯਾਲੀ ਜੀ ਯਾਦਗਾਰ ਮੁਹੰਮਦ ਅਲੀ ਮਿੰਨਤ ਲਵਾਏ ਮੇਰੇ ਬਾਤ ਦੀ ਘਰ ਥੋੜਾ ਵਾਏ ਸੈਯਦ ਅਲੀ ਮੁਹੰਮਦ ਦੀ ਗਾਨੀ ਮੇਰੇ ਮਨੇ ਮੈਂ ਗੁਫ ਕਰੇਂਦੇ ਹੋ ਲੈ ਕਦੀ ਅਲੀ ਆਂਦੇ ਹੋ ਮੈਂ ਹੋਈਆਂ ਮੇਰੀ ਕੰਨ ਦਾ ਹੌਲਾ ਕਰਵੈਂਦੀ ਏ ਅਲੀ ਤੂੰ ਸਾਹਮਣੇ ਮੈਂ ਹੋਣਾ ਕੋਈ ਨਹੀਂ ਮੇਰੀ ਧੀ ਨੂੰ ਸ਼ਰਮ ਆਵੇ ਯਾਰ ਰੋਣ ਵਾਲਾ ਮੈਂ ਤੇਰੇ ਤੇ ਸਵਾਲ ਕਰਨਾ ਜਿਹੜੀ ਆਪਣੀ ਬਾਤ ਹਵੇਲੀ ਏ
আজি চাদর লেও মে রসুল দিদিয়া জড়ি আগলি বসাইয়াত এ শুনে আদি আলি হায় জি ইয়াদগার মোহাম্মদ আদি আলি মিন্নত রামে মেরি সারি ঔলাদ মেরি কবর তে গিনা আলি হাসান মীরে আবে নাবে উনি মরলি দিয়া পর্দেদার নেই রসুল দিদি আলি ইয়াদ রাখে হুসাইন বগৈর মেরি নিভদি নাই তেরি মর্জি তুটে সোনে আমার রোগেন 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 সদকে সেবা হা হা عالمین سین دی ذات کمبن کر کے سلوات بیمار موسم صاحب ہوں اٹھارویں گزری ہے ہوں علی دیا دیا سفر میں صدقے تھی ہوا مظلوم دی دھی دکھیا ہے رونا لوں تھی بیمار دی ہائی جدا نکھڑے نبے بیمار نالی دکھیا ہے رونا لاؤں تھی بیمار بھی نکھڑے نبے
Maybe I'll leave.
পৌঁছেরা ਕੋਈ ਤਕਲੀਫ ਨਾ ਦੇਸਾਂ ਮੈਂ ਖੁਸ਼ਾਓ ਕਬੀਰ ਦੀ ਸ਼ਾਦੀ ਦਾ ਮੈਂ ਪੈਦਲ ਟੁਰਦੀ ਹੋ ਗਈ ਮੇਰੇ ਹਿੱਸੇ ਦੀ ਮਜਲਿਸ ਦਾਦਾ ਖਿਜ਼ਰ ਦੁਆ ਕਰਨੀ ਹੈ ਜਿਤਨੇ ਅਦਾਦਾਰ ਹੈ ਬੈਠੇ ਤੋੜਤੇ ਮੇਰੀ ਨਿਗਾਹ ਹਰ ਅੱਖੇ ਚਾਹੁੰਦੇ ਇਸੇ ਦਾ ਨਾਂ ਮਜਲਿਸ ਹੁਸੈਨ ਹੁਣ ਮੇਰੇ ਲਫ਼ਜ਼ਾਂ ਤੇ ਗੌਰ ਕਰੇ ਮੁਸੱਲੇ ਤੇ ਯਾਦ ਆਏ ਦੁਆ ਕਰੇ ਸੀ ਪਰ ਇਸ ਤੇ ਆ ਰੋਈ ਸਰਕਾਰ ਵਫਾ ਉਹਦੇ ਹੱਥਾਂ ਤੇ ਆਈ ਸੈਯਦਾ ਦਾ ਪੱਤਾ ਕਿ ਗੁਲ ਗਏ ਸਰਕਾਰ ਵਫਾ ਉਹਦੀ ਪਾਕ ਮਾਪੋ ਟੁਰਦੇ ਟੁਰਦੇ ਹੁਸੈਨ ਜਿੱਥਣਾ ਦੀ ਕੜਾਈ ਬੀਬੀਆਂ ਦੀ ਗਾਲੀ ਮੈਂ ਸੁਣਾ ਹੁਸੈਨ ਸਫ਼ਰ ਤਿਆਰ ਕੋਈ ਤਾਂ ਬੈਠੇ ਦਾ ਕਰੀ ਸਮਝਣ ਵਾਲਾ ਮੈਂ ਸੁਣਾ ਹੁਸੈਨ ਸਫ਼ਰ ਤਿਆਰ ਗਾਲੀਆਂ ਦੇ ਹਾਂ ਮਾਂ ਤੁਸੀਂ ਸੱਚ ਸੁਣਾ ਬੀਬੀਆਂ ਦੀ ਕੌਣ ਕੌਣ ਪਵੇਂਦੇ ਹੋ ਗਾਲੀਆਂ ਦੇ ਮੰਮੇ ਨਾਲ ਪਿਆਵੇਂਦਾ ਬੀਬੀਆਂ ਦੀਆਂ ਝਿੱਕੀਆਂ ਗਾਲੀ ਨਕਾਰ ਜਿੱਦਾਂ ਸਰਦਾਰ ਵੇਂਦੇ ਉੱਥੇ ਨੌਕਰ ਨਾਲ ਵੇਂਦੇ ਜਿੱਦਾਂ ਸਰਦਾਰ ਵੇਂਦੇ ਉੱਥੇ ਨੌਕਰ ਨਾਲ ਵੇਂਦੇ ਹਾਂਜੀ ਵੀ ਉਹ ਕੌਣ ਪਿਆਵੇਂਦੇ ਅੰਮਾ ਸੰਗ ਯਤੀਮ ਹਾਏ ਬੀਬੀਆਂ ਦੀ ਜ਼ਿੰਦਗੀ ਦਰਾਜ਼ ਹੋਵੇ ਸਮਾਂ ਅੱਖਾਂ ਭਲੇ ਨਹੀਂ ਰਹੀ ਤੋ ਚੁੱਪ ਕਰ ਗਏ ਸੌਖ ਪਾਲੇ ਸੁਭਾ ਗਾਂਧੀ ਵੀ ਕੌਣ ਪੀ ਅੰਮਾ ਲਈ ਇੱਕ ਬਾਤ ਅਜੀ ਜ਼ਿੰਦਗੀ ਦਰਾਜ਼ ਹੋਵੇ ਸਾਦੇ ਵੇਲੇ ਦੀ ਰੌਣਕ ਹੈ ਬੀਬੀਆਂ ਦੀ ਗਾਲੀ ਮੈਂ ਸੁਣਾ ਆਲੀਆ ਤਿਆਰ ਹੈ ਆਲੀਆ ਤਿਆਰ ਹੈ ਅਦੇ ਹਾਂ ਮੈਂ ਤੁਸਾਂ ਸੱਚ ਸੁਣਾ ਬੀਬੀਆਂ ਦੀ ਮੈਂ ਕੁਝ ਮੰਗਾਂ ਤੇ ਦੇਸੇ ਤੇਰੀ ਮਰਜ਼ੀ ਯਾਰ ਤੂੰ ਜਿਵੇਂ ਸੁਣ ਮੈਂ ਕੁਝ ਮੰਗਾਂ ਤੇ ਦੇਸੇ ਅਦੇ ਮੈਂ ਹੁਕਮ ਕਰ ਮੈਂ ਤਾਂ ਸਿੱਖ ਦਾ ਵਰਦਾ ਤੂੰ ਕੁਝ ਮੰਗੇ ਤੇ ਮੈਂ ਤੇ ਕੁੱਢੇ ਵਾਂ ਬੀਬੀਆਂ ਦੀ ਮੇਰੇ ਨਾਲ ਵਾਅਦਾ ਕਰ ਸਰਕਾਰ ਵਫਾ ਦੇ ਨਾਲ ਮੈਂ ਵਾਅਦਾ ਹੋ ਗਿਆ ਬੀਬੀਆਂ ਦੀ ਇੰਝ ਨਹੀਂ ਸ਼ਰੀਫਾਂ ਦੇ ਵਾਅਦਾਂ ਦੇ ਕੋਈ ਜ਼ਾਮ ਮੈਨੂੰ ਨਹੀਂ ਗਾਲੀਆਂ ਦੇ ਅਕਬਰ ਦੀ ਮਾਲਾ ਮਿਲਨੇ ਵਾ ਅਕਬਰ ਦਾ ਬਾਬਾ ਦਾ ਮਿਲਨੇ ਵਾ ਬੀਬੀਆਂ ਦੀ ਨਹੀਂ ਗਾਲੀਆਂ ਦੇ ਮਜ਼ਾ ਮਿਲ ਕੇ ਕੁੜੇ ਵਾਂ ਬੀਬੀਆਂ ਦੀ ਮੇਰੇ ਨਾਲ ਮੁਹੰਮਦ ਦੀ ਮਜ਼ਾਰ ਤੇ ਜੋਲ ਕਬੀਰ ਵਾਲੇ ਦੇ ਅਦਾਦਾਰ ਮੁਹੰਮਦ ਦੀ ਮਜ਼ਾਰ ਤੇ ਹੈ ਬੀਬੀਆਂ ਦੇ ਖੜ ਨਹੀਂ ਡੂਏ ਹੱਥ ਮੁਹੰਮਦ ਦੀ ਮਜ਼ਾਰ ਤੇ ਰੱਖ ਚਾ ਗਾਲੀ ਡੂਏ ਹੱਥ ਮੁਹੰਮਦ ਦੀ ਮਜ਼ਾਰ ਤੇ ਰੱਖੇ ਨਾ ਰੋਂਦੀ ਹੈ ਮੇਰੀ ਸੈਂਡੇ ਕਦੀ ਅਲਮਾਲਾ ਯਾਦ ਰੱਖੇ ਤੇਰੀ ਆਸ ਤੇ ਨਾਲ ਕੀ ਵੱਡਾ ਨੋਟੋ ਤੇ ਪ੍ਰੀਆ ਤੁਰਦਾ ਪੁੱਤਰ ਨਬੀ ਦਾ ਪੁਰ ਅਮਨ ਮੋਲੀਆਂ ਬੜੀਆਂ ਕੋਹੇ ਆਸਰਾ ਤੈਂ ਕੋਲ
ਤੇ ਕਦਮਾ ਤੇਰਾ ਕਿਆ ਦੇ ਮਾਂ ਜਿਹੜੇ ਜੀਂਦੇ ਹੁਸੈਨ ਤੇ ਖੁਆਨ ਦਸ ਹਸੈਨ ਤੇ ਅਬਾਸ ਦੇ ਕੋਲ ਹਾਲਾਤ ਤੇ ਖੁਆਨ ਦੀ ਅਮਲੀ ਆਂਡ ਸੈਸੀ ਜਿਹੜਾ ਆਸੀਆ ਕਾਏ ਆਂਡ ਸੈਸੀ ਜਿਹੜਾ ਆਸੀਆ ਕਾਏ